पर मैं बीजेपी वालों को बेनती करता भी तुसी पंगे क्यों लेने हो जो पूरा देश तुहाडे खिलाफ एक उबाल च है देश उबलिया होया है तुसी इन्हां मीटिंगां चों की लैणा है की कढ़दे हो इन्हां मीटिंगां दे विचों साडा डेमोक्रेटिक राइट है असीं नहीं है पहुंचा सकते हैं मैं कहना राइट है मैं ठीक मानता भी राइट है उन्हां दा हर किसी का राइट है पर मैं कहना भी जरूरी अग च हथ पा के राइट में रखना है। पिछले दिनी मलौट दे विच वापरी घटना नूं लै के पुलिस वल्लों किसानां ते मामले दर्ज कीते गए सी जिन्हां विचों चार व्यक्तियां नूं गिरफ्तार कर लिया गया सी ते अज किसानां वल्लों मलौट दे चौंक विच इकट्ठे हो के 20 दे करीब किसानां ने खुद गिरफ्तारियां दित्तियां। इस मौके ते किसान यूनियन सिद्धूपुर दे प्रधान जगजीत सिंह डल्लेवाल ने कहा कि असीं जेलां तों नहीं डरन वाले असीं कानूनी लड़ाई जित के रहांगे। जिते कोई बीजेपी का फंक्शन होना चाहिए उत्थे उन्हों की मौजूदगी आनी चाहिए है सुरक्षा के सख्त इंतजाम करने चाहिए है कि किवें लैने देखो सरकार सीधे तौर पर सपोर्ट कर रही है नहीं देखो ये नहीं गल है मैं नहीं ये गल्ला करता हूं मेरा सुभाव होर किस्म का है ये सरकार आ सरकार की जिम्मेवारी बनती है ये काम करने उन्होंने सुरक्षा देनी सारा कुछ पर मैं बीजेपी वालों को बेनती करता भी तुम पंगे क्यों लेने हो जो पूरा देश तुहाडे खिलाफ एक उबाल च है देश उबलिया होया है तुसी इन्हां मीटिंगां चों की लैणा है की कढ़दे हो इन्हां मीटिंगां दे विचों कख नहीं कढ़ना ना कोई प्रैस कॉन्फ्रेंस दे विचों कढ़ना जे तुसी प्रैस कॉन्फ्रेंस करनी है तां तुसी चंडीगढ़ बैठ के एक प्रैस कॉन्फ्रेंस कर लो आपदी जिहड़ी करनी है जे तुसी चाहुंदे हो कि असीं कांग्रेस दीआं कमियां लोकां दे विच रखणियां तां मैनूं लगदा चंडीगढ़ बैठ के एक प्रैस कॉन्फ्रेंस साडा डेमोक्रेटिक राइट है असीं नहीं है पहुंचा सकदे हां मैं कहना राइट है मैं ठीक मानदा भी राइट है उन्हां दा हर किसी दा राइट है पर मैं कहना भी जरूरी अग च हथ पा के राइट वे रखना है। एक आखिरी सवाल है जी जिहड़े परचा दे विच नामजद है तुहाडे जिवें निर्मल सिंह है जसियाणा लखनपाल शर्मा ते एक अवतार सिंह बाई नेम एफआईआर दे विच उहनां दा नाम है कि उह भी अज गिरफ्तारियां दे रहे नहीं उह कुछ बंदे साडे दिल्ली ने जिहड़े आ गए इत्थे अवेलेबल ने हैगे ने इत्थे उह देणगे बाकी भी सारे दे देण कोई देखो मैं बेनती करां इत्थे मैं तुहानूं हुणे दस के हटिआ भी असीं 20 आदमियां दी लिस्ट बनाई सी केवल 20 दिओ हुण 20 तों जदों असीं बाहर आए हां उत्थे लिस्ट दे के ते इत्थे आए नूं सानूं कहण लग गए वी 5 होर ने जाणा जी इत्थे जे होर असीं लेट होई जावांगे तां मेरा ख्याल होर 10 20 होर तैयार हो जाणगे वी असीं वी मतलब जेल जाणा 300 बंदे ते अनलोड परचा जिहड़ा पुलिस ने दित्ता हैगा क्योंकि ये 3 बंदे ते बाई नेम एफआईआर है बाकी जिहड़े हैगे आ आइडेंटिफाई नहीं हैगे जिस तरह अज तुसीं दे रहे हो गिरफ्तारियां ये अगला जत्था भी गांव भी ये प्रक्रिया रहूगी कि बस इत्थे एक नहीं देखो साडी ये है अगर असी गिरफ्तारी देती है अगर इहनू इह शॉर्ट आउट करदे आ इहनू गल नू खत्म करदे आ तां बहुत वधिया गल है अगर सरकार साडे किसानां नू फिर दुबारा साडे किसानां नू परेशान करदी है तां अगले भी जत्थे होर चल पैणगे कोई इहो जी गल नहीं है असीं गिरफ्तारी असीं जेल तों ना डरे हां ना डरना क्योंकि जिन्ना चिर जेल नहीं जावांगे उन्ना चिर लड़ाई नहीं जित सकांगे जेल सानू साडे जीवन दा इक घर है एक हिस्सा बना के ही जीना पैना फिर ही असं लड़ाई जितेंगे। जी इन्हां दे वल्लों टोटल 20 जिहड़े जाने ने गिरफ्तार अपने आप नूं करवा रहे ने पुलिस वाले कर रहे ने ये ਉਹ FIR ਚ ਜਿੰਨੀਆਂ ਵੀ ਧਾਰਾ ਲੱਗੀਆਂ ਨੇ FIR ਦੇ ਚ ਹੀ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ। ਇੱਕ ਬੰਦੇ ਤੁਸੀਂ ਰਿਹਾ ਵੀ ਕੀਤੇ ਜਿਹੜੇ ਰਿਹਾ ਕੀਤੇ ਉਹ ਬਾਈ ਕੋਰਟ ਦੇ ਆਰਡਰ ਤੇ ਹੋਏ ਜਿਹੜੇ ਰਿਹਾ ਹੋਏ ਆ ਕੋਰਟ ਦੇ ਆਰਡਰ ਹੁੰਦੇ ਕਿਹਦੇ ਬੰਦੇ ਦੇ ਰਿਹਾ ਹੋਏ ਕੋਰਟ ਦੇ ਆਰਡਰ ਦੇ ਹਾਂਜੀ ਫਿਲਹਾਲ ਕਿੰਨੇ ਬੰਦੇ ਦਾ ਮਾਮਲਾ ਦਰਜ ਹੈ ਜੀ ਇਹ ਸਾਰੇ ਮਾਮਲੇ ਦਾ? ਦੇਖੋ ਜੇ 20 ਅੱਜ ਆਉਂਦੇ ਨੇ 4 ਪਹਿਲਾਂ ਅਸੀਂ ਜਿਹੜੇ ਗ੍ਰਿਫਤਾਰ ਕੀਤੇ ਸੀ ਜੀ ਇਹ 24 ਟੋਟਲ ਗ੍ਰਿਫਤਾਰੀਆਂ ਹੋਈਆਂ ਸੀ। ਟੋਟਲ ਕਿੰਨੇ ਬੰਦੇ ਦਾ ਮਾਮਲਾ ਦਰਜ ਹੋਇਆ ਹੈ? ਜਿਹੜੇ ਟੋਟਲ ਨੇ ਅਣਪਛਾਤੇ ਕਾਫੀ ਨੇ ਜੀ ਪਰ ਅਸੀਂ ਇਹੀ ਸਾਰਾ ਸਾਡੀ ਤਫਤੀਸ਼ ਆ ਰਹੀ ਕਿ ਕਿਹਦਾ ਕਿਹਦਾ ਰੋਲ ਆ ਰਿਹਾ ਉਸ ਹਿਸਾਬ ਨਾਲ ਹੀ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਇਹ 'ਚ ਨਾਮਜ਼ਦ ਕਰਕੇ ਗ੍ਰਿਫਤਾਰ ਕਰਾਂਗੇ। ਜਿਹੜੀ ਸਰ ਉਹਨਾਂ ਦੀ ਅੱਜ ਰਿਹਾਈ ਹੋ ਰਹੀ ਹੈਗੀ ਆ ਉਹ ਕੋਰਟ ਥਰੂ ਹੋ ਰਹੀ ਹੈ ਜਾਂ ਪੁਲਿਸ ਦੀ ਕੋਈ ਜਾਂਚ ਪੜਤਾਲ ਤੋਂ ਬਾਅਦ ਉਹਨਾਂ ਨੂੰ ਜਾਣਾ? ਨਹੀਂ ਜਿਹੜੇ ਆਰਡਰ ਨੇ ਉਹ ਤਾਂ ਕੋਰਟ ਦੇ ਹੀ ਹੁੰਦੇ ਫਾਈਨਲ ਆਰਡਰ। ਅੱਜ ਕਿੰਨੇ ਬੰਦੇ ਜੀ ਜਿਹੜੇ ਕਿਸਾਨ ਦੀ ਗ੍ਰਿਫਤਾਰੀਆਂ ਦੇ ਰਹੇ? ਜੀ 20 ਜਾਣੇ ਨੇ ਜਿਹੜੇ ਗ੍ਰਿਫਤਾਰੀ ਦੇ ਰਹੇ ਨੇ।
ਜਿਹੜੇ ਬੰਦੇ ਉਹਦੇ ਵਿੱਚ ਹੈ ਨਹੀਂ ਸੀਗੇ ਪਰਚਿਆਂ ਦੇ ਵਿੱਚ ਜਿਨ੍ਹਾਂ ਦੇ ਨਾਮ ਨਹੀਂ ਹੈਗੇ ਸੀਗੇ ਤਾਂ ਪੁਲਿਸ ਉਹਨਾਂ ਨੂੰ ਵੀ ਗ੍ਰਿਫਤਾਰ ਕਰੇਗੀ ਨਹੀਂ ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਜਿਨ੍ਹਾਂ ਦਾ ਜਿਹਦਾ ਰੋਲ ਵੀ ਆਊਗਾ ਉਹਨੂੰ ਗ੍ਰਿਫਤਾਰ ਕੀਤਾ ਜਾਊਗਾ ਮੰਗਲਾ ਟੀਵੀ ਲਈ ਸ਼੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਟੋਡੇ ਦੀ ਰਿਪੋਰਟ पर मैं बीजेपी वाले नूं बेनती करदा भी तुसीं पंगे क्यों लैंदे हो जदों पूरा देश तुहाडे खिलाफ एक उबाल च है देश उबलिया होया है तुसीं इन्हां मीटिंगां चों की लैणा है की कढ़दे हो इन्हां मीटिंगां दे विचों साडा डेमोक्रेटिक राइट है असीं नहीं है पहुंचा सकदे हां मैं कहना राइट है मैं ठीक मानता भी राइट है उन्हों का हर किसी का राइट है पर मैं कहना भी जरूरी अग च हाथ पा के राइट वे रखना है पिछले दिनी मलौट दे विच वापरी घटना नूं लै के पुलिस वल्लों किसानां ते मामले दर्ज कीते गए सी जिन्हां विचों चार व्यक्तियां नूं गिरफ्तार कर लिया गया सी ते अज किसानां वल्लों मलौट दे चौंक विच इकट्ठे हो के 20 दे करीब किसानां ने खुद गिरफ्तारियां दित्तियां इस मौके ते किसान यूनियन सिद्धूपुर दे प्रधान जगजीत सिंह लल्लेवाल ने कहा कि असीं जेलां तों नहीं डरन वाले असीं कानूनी लड़ाई जित के रहांगे ਜਿੱਥੇ ਕੋਈ ਬੀਜੇਪੀ ਦਾ ਫੰਕਸ਼ਨ ਹੋਣਾ ਚਾਹੀਦਾ ਉੱਥੇ ਉਹਨਾਂ ਦੀ ਮੌਜੂਦਗੀ ਆਉਣੀ ਚਾਹੀਦੀ ਹੈ ਸੁਰੱਖਿਆ ਦੇ ਸਖਤ ਇੰਤਜ਼ਾਮ ਕਰਨੇ ਚਾਹੀਦੇ ਆ ਕੀ ਕਿਵੇਂ ਲੈਣੇ ਹੋ ਤੁਸੀਂ ਦੇਖੋ ਸਰਕਾਰ ਬੀਜੇਪੀ ਦਾ ਵਿਰੋਧ ਸਪੋਰਟ ਕਰ ਰਹੀ ਹੈ ਨਹੀਂ ਦੇਖੋ ਇਹ ਨਹੀਂ ਗੱਲ ਹੈ ਮੈਂ ਨਹੀਂ ਇਹ ਗੱਲਾਂ ਕਰਦਾ ਹੁੰਦਾ ਮੇਰਾ ਸੁਭਾਅ ਹੋਰ ਕਿਸਮ ਦਾ ਹੈ ਇਹ ਸਰਕਾਰ ਆ ਉਹ ਸਰਕਾਰ ਨੂੰ ਦੀ ਜ਼ਿੰਮੇਵਾਰੀ ਬਣਦੀ ਹੈ ਇਹ ਜੇ ਕੰਮ ਕਰਨੇ ਉਹਨਾਂ ਨੂੰ ਸੁਰੱਖਿਆ ਦੇਣੀ ਸਾਰਾ ਕੁਝ ਪਰ ਮੈਂ ਬੀਜੇਪੀ ਵਾਲਿਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਪੰਗੇ ਕਿਉਂ ਲੈਂਦੇ ਹੋ ਜਦੋਂ ਪੂਰਾ ਦੇਸ਼ ਤੁਹਾਡੇ ਖਿਲਾਫ ਇੱਕ ਉਬਾਲ 'ਚ ਹੈ ਦੇਸ਼ ਉਬਲਿਆ ਹੋਇਆ ਹੈ ਤੁਸੀਂ ਇਹਨਾਂ ਮੀਟਿੰਗਾਂ 'ਚੋਂ ਕੀ ਲੈਣਾ ਕੀ ਕੱਢਦੇ ਹੋ ਇਹਨਾਂ ਮੀਟਿੰਗਾਂ ਦੇ ਵਿੱਚੋਂ ਕੱਖ ਨਹੀਂ ਕੱਢਣਾ ਨਾ ਕੋਈ ਪ੍ਰੈਸ ਕਾਨਫਰੰਸ ਦੇ ਵਿੱਚੋਂ ਕੱਢਣਾ ਜੇ ਤੁਸੀਂ ਪ੍ਰੈਸ ਕਾਨਫਰੰਸ ਕਰਨੀ ਹੈ ਤਾਂ ਤੁਸੀਂ ਚੰਡੀਗੜ੍ਹ ਬੈਠ ਕੇ ਇੱਕ ਪ੍ਰੈਸ ਕਾਨਫਰੰਸ ਕਰ ਲਓ ਆਪਦੀ ਜਿਹੜੀ ਕਰਨੀ ਹੈ ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਕਾਂਗਰਸ ਦੀਆਂ ਕਮੀਆਂ ਲੋਕਾਂ ਦੇ ਵਿੱਚ ਰੱਖਣੀਆਂ ਤਾਂ ਮੈਨੂੰ ਲੱਗਦਾ ਚੰਡੀਗੜ੍ਹ ਬੈਠ ਕੇ ਇੱਕ ਪ੍ਰੈਸ ਕਾਨਫਰੰਸ ਸਾਡਾ ਡੈਮੋਕ੍ਰੈਟਿਕ ਰਾਈਟ ਹੈ ਅਸੀਂ ਨਹੀਂ ਹੈ ਮੈਂ ਕਹਿੰਦਾ ਰਾਈਟ ਹੈ ਮੈਂ ਠੀਕ ਮੰਨਦਾ ਵੀ ਰਾਈਟ ਹੈ ਉਹਨਾਂ ਦਾ ਹਰ ਕਿਸੇ ਦਾ ਰਾਈਟ ਹੈ ਪਰ ਮੈਂ ਕਹਿੰਦਾ ਵੀ ਜ਼ਰੂਰੀ ਅੱਗ 'ਚ ਹੱਥ ਪਾ ਕੇ ਰਾਈਟ ਵੇ ਰੱਖਣਾ ਇੱਕ ਆਖਰੀ ਸਵਾਲ ਹੈ ਜੀ ਜਿਹੜੇ ਪਰਚਿਆਂ ਦੇ ਵਿੱਚ ਨਾਮਜ਼ਦ ਹੈ ਤੁਹਾਡੇ ਜਿਵੇਂ ਨਿਰਮਲ ਸਿੰਘ ਹੈ ਜੱਸਿਆਣਾ ਲੱਖਣਪਾਲ ਸ਼ਰਮਾ ਅਤੇ ਇੱਕ ਅਵਤਾਰ ਸਿੰਘ ਬਾਈ ਨੇਮ ਐਫ ਆਈ ਆਰ ਦੇ ਵਿੱਚ ਉਹਨਾਂ ਦਾ ਨਾਂ ਹੈ ਕੀ ਉਹ ਵੀ ਅੱਜ ਗ੍ਰਿਫਤਾਰੀਆਂ ਦੇ ਰਹੇ ਨਹੀਂ ਉਹ ਕੁਛ ਬੰਦੇ ਸਾਡੇ ਦਿੱਲੀ ਨੇ ਜਿਹੜੇ ਆ ਗਏ ਇੱਥੇ ਅਵੇਲੇਬਲ ਨੇ ਹੈਗੇ ਨੇ ਇੱਥੇ ਉਹ ਦੇਣਗੇ ਬਾਕੀ ਵੀ ਸਾਰੇ ਦੇ ਦੇਣ ਕੋਈ ਦੇਖੋ ਮੈਂ ਬੇਨਤੀ ਕਰਾਂ ਇੱਥੇ ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ ਵੀ ਅਸੀਂ 20 ਆਦਮੀਆਂ ਦੀ ਲਿਸਟ ਬਣਾਈ ਸੀ ਕੇਵਲ 20 ਦਿਓ ਹੁਣ 20 ਤੋਂ ਜਦੋਂ ਅਸੀਂ ਬਾਹਰ ਆਏ ਹਾਂ ਉੱਥੇ ਲਿਸਟ ਦੇ ਕੇ ਅਤੇ ਇੱਥੇ ਆਏ ਨੂੰ ਸਾਨੂੰ ਕਹਿਣ ਲੱਗ ਗਏ ਵੀ 5 ਹੋਰ ਨੇ ਜਾਣਾ ਜੀ ਇੱਥੇ ਜੇ ਹੋਰ ਅਸੀਂ ਲੇਟ ਹੋਈ ਜਾਵਾਂਗੇ ਤਾਂ ਮੇਰਾ ਕਹਿ ਲਾ ਹੋਰ 10 ਵੀ ਹੋਰ ਤਿਆਰ ਹੋ ਜਾਣਗੇ ਵੀ ਅਸੀਂ ਵੀ ਮਤਲਬ ਜੇਲ੍ਹ ਜਾਣਾ 300 ਬੰਦਿਆਂ ਦੇ ਅਨਨੋਨ ਪਰਚਾ ਜਿਹੜਾ ਪੁਲਿਸ ਨੇ ਦਿੱਤਾ ਹੈਗਾ ਕਿਉਂਕਿ ਇਹ 3 ਬੰਦਿਆਂ ਤੇ ਬਾਈ ਨੇਮ ਐਫ ਆਈ ਆਰ ਹੈ ਬਾਕੀ ਜਿਹੜੇ ਹੈਗੇ ਆ ਉਹ ਆਈਡੈਂਟੀਫਾਈ ਨਹੀਂ ਹੈਗੇ ਜਿਸ ਤਰ੍ਹਾਂ ਅੱਜ ਤੁਸੀਂ ਦੇ ਰਹੇ ਹੋ ਗ੍ਰਿਫਤਾਰੀਆਂ ਇਹ ਅਗਲਾ ਜੱਥਾ ਵੀ ਗਾਂ ਵੀ ਇਹ ਪ੍ਰਕਿਰਿਆ ਰਹੂਗੀ ਕਿ ਬਸ ਇੱਥੇ ਇੱਕ ਨਹੀਂ ਦੇਖੋ ਆ ਸਾਡੀ ਇਹ ਹੈ ਅਗਰ ਅਸੀਂ ਗ੍ਰਿਫਤਾਰੀ ਦੇਤੀ ਹੈ ਅਗਰ ਇਹਨੂੰ ਇਹ ਸ਼ਾਊਟ ਆਊਟ ਕਰਦੇ ਆ ਇਹਨੂੰ ਗੱਲ ਨੂੰ ਖਤਮ ਕਰਦੇ ਆ ਤਾਂ ਬਹੁਤ ਵਧੀਆ ਗੱਲ ਹੈ ਅਗਰ ਸਰਕਾਰ ਸਾਡੇ ਕਿਸਾਨਾਂ ਨੂੰ ਫਿਰ ਦੁਬਾਰਾ ਸਾਡੇ ਕਿਸਾਨਾਂ ਨੂੰ ਪਰੇਸ਼ਾਨ ਕਰਦੀ ਹੈ ਤਾਂ ਅਗਲੇ ਵੀ ਜਥੇ ਹੋਰ ਚੱਲ ਪੈਣਗੇ ਕੋਈ ਇਹੋ ਜਿਹੀ ਗੱਲ ਨਹੀਂ ਹੈ ਅਸੀਂ ਗ੍ਰਿਫਤਾਰੀ ਅਸੀਂ ਜੇਲ੍ਹ ਤੋਂ ਨਾ ਡਰੇ ਹਾਂ ਨਾ ਡਰਨਾ ਕਿਉਂਕਿ ਜਿੰਨਾ ਚਿਰ ਜੇਲ੍ਹ ਨਹੀਂ ਜਾਵਾਂਗੇ ਉਨਾ ਚਿਰ ਲੜਾਈ ਨਹੀਂ ਜਿੱਤ ਸਕਾਂਗੇ ਜੇਲ੍ਹ ਸਾਨੂੰ ਸਾਡੇ ਜੀਵਨ ਦਾ ਇੱਕ ਘਰ ਆ ਇੱਕ ਹਿੱਸਾ ਬਣਾ ਕੇ ਹੀ ਜਿਉਣਾ ਪੈਣਾ ਫਿਰ ਅਸੀਂ ਲੜਾਈ ਜਿੱਤਾਂਗੇ ਜਿਨ੍ਹਾਂ ਦੇ ਵੱਲੋਂ ਟੋਟਲ 20 ਜਿਹੜੇ ਜਾਣੇ ਨੇ ਉਹ ਗ੍ਰਿਫਤਾਰ ਆਪਣੇ ਆਪ ਨੂੰ ਕਰਵਾ ਰਹੇ ਨੇ ਪੁਲਿਸ ਵਾਲੇ ਕਰ ਰਹੇ ਨੇ ਜੀ ਸਰ 307 ਮਾਮਲੇ 'ਚ ਹੀ ਹੋਣਗੇ ਜੀ ਸਰ ਜੀ ਉਹ ਐਫ ਆਈ ਆਰ 'ਚ ਜਿੰਨੀਆਂ ਵੀ ਧਾਰਾ ਲੱਗੀਆਂ ਨੇ ਐਫ ਆਈ ਆਰ ਦੇ 'ਚ ਹੀ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ ਇੱਕ ਬੰਦੇ ਤੁਸੀਂ ਰਿਹਾ ਵੀ ਕੀਤੇ ਜਿਹੜੇ ਰਿਹਾ ਕੀਤੇ ਉਹ ਬਾਈ ਕੋਰਟ ਦੇ ਆਰਡਰ ਦੇ ਹੋਏ ਜਿਹੜੇ ਰਿਹਾ ਹੋਏ ਹਾਂ ਕੋਰਟ ਦੇ ਆਰਡਰ ਹੁੰਦੇ ਕਿਹੜੇ ਬੰਦੇ ਦੇ ਰਿਹਾ ਹੋਏ ਕੋਰਟ ਦੇ ਆਰਡਰ ਦੇ ਹਾਂਜੀ ਫਿਲਹਾਲ ਕਿੰਨੇ ਬੰਦੇ ਦਾ ਮਾਮਲਾ ਦਰਜ ਹੈ ਜੀ ਇਹ ਸਾਰੇ ਮਾਮਲੇ ਦੇਖੋ ਜੇ 20 ਅੱਜ ਆਉਂਦੇ ਨੇ 4 ਪਹਿਲਾਂ ਅਸੀਂ ਜਿਹੜੇ ਗ੍ਰਿਫਤਾਰ ਕੀਤੇ ਸੀ ਜੀ ਇਹ 24 ਟੋਟਲ ਗ੍ਰਿਫਤਾਰੀਆਂ ਹੋਈਆਂ ਸੀ ਟੋਟਲ ਕਿੰਨੇ ਬੰਦੇ ਮਾਮਲਾ ਦਰਜ ਹੋਇਆ ਹੈ ਜਿਹੜੇ ਟੋਟਲ ਨੇ ਅਣਪਛਾਤੇ ਕਾਫੀ ਨੇ ਜੀ ਪਰ ਅਸੀਂ ਇਹੀ ਸਾਰਾ ਸਾਡੀ ਤਫਤੀਸ਼ ਆ ਰਹੀ ਕਿ ਕਿਹਦਾ ਕਿਹਦਾ ਰੋਲ ਆ ਰਿਹਾ ਉਸ ਹਿਸਾਬ ਨਾਲ ਹੀ ਉਹਨਾਂ ਨੂੰ ਆਈਡੈਂਟੀਫਾਈ ਕਰਕੇ ਇਹ 'ਚ ਨਾਮਜ਼ਦ ਕਰਕੇ ਗ੍ਰਿਫਤਾਰ ਕਰਾਂਗੇ
ਜਿਹੜੀ ਸਰ ਉਹਨਾਂ ਦੀ ਅੱਜ ਰਿਹਾਈ ਹੋ ਰਹੀ ਹੈਗੀ ਆ ਉਹ ਕੋਰਟ ਥਰੂ ਹੋ ਰਹੀ ਹੈ ਜਾਂ ਪੁਲਿਸ ਦੀ ਕੋਈ ਜਾਂਚ ਪੜਤਾਲ ਤੋਂ ਬਾਅਦ ਉਹਨਾਂ ਨੂੰ ਨਹੀਂ ਜਿਹੜੇ ਆਰਡਰ ਨੇ ਉਹ ਤਾਂ ਕੋਰਟ ਦੇ ਹੁੰਦੇ ਫਾਈਨਲ ਆਰਡਰ ਅੱਜ ਕਿੰਨੇ ਬੰਦੇ ਜੀ ਜਿਹੜੇ ਕਿਸਾਨ ਦੀ ਗ੍ਰਿਫਤਾਰੀਆਂ ਦੇ ਰਹੇ ਜੀ 20 ਜਾਣੇ ਨੇ ਜਿਹੜੇ ਗ੍ਰਿਫਤਾਰੀ ਦੇ ਰਹੇ ਨੇ ਸਰ ਜਿਹੜੇ ਬੰਦੇ ਉਹਦੇ ਵਿੱਚ ਹੈ ਨਹੀਂ ਸੀਗੇ ਪਰਚਿਆਂ ਦੇ ਵਿੱਚ ਜਿਨ੍ਹਾਂ ਦੇ ਨਾਮ ਨਹੀਂ ਹੈਗੇ ਸੀਗੇ ਤਾਂ ਪੁਲਿਸ ਉਹਨਾਂ ਨੂੰ ਵੀ ਗ੍ਰਿਫਤਾਰ ਕਰੇਗੀ ਨਹੀਂ ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਜਿਨ੍ਹਾਂ ਦਾ ਜਿਹਦਾ ਰੋਲ ਵੀ ਆਊਗਾ ਉਹਨੂੰ ਗ੍ਰਿਫਤਾਰ ਕੀਤਾ ਜਾਊਗਾ